ਹੁਣ ਐਨੂਅਲ ਸੇਲ ਵੱਲ ਧਿਆਨ ਦੇਣਾ। ਹੁਣ ਜੇ ਅਸੀਂ ਆਪ ਕੰਪੀਟੀਸ਼ਨ ਲੜੀ ਜਾਵਾਂਗੇ ਤਾਂ ਲੋਕਾਂ ਦਾ ਵਹਿਮ ਰਹਿਣਾ ਯਾਰ ਇਹਨੇ A ਗ੍ਰੇਡ ਆਪ ਰੱਖ ਲਿਆ ਹੋਣਾ, ਸਾਨੂੰ B ਜਾਂ C ਦਿੱਤਾ ਹਨਾ। ਬਈ ਗਾਵਾਂ ਬਹੁਤ ਮਹਿੰਗੀਆਂ ਮੇਲਿਆਂ ਲਈ ਵਿਕ ਰਹੀਆਂ, 10-10 12-12 ਲੱਖ ਦੀਆਂ ਵੀ ਗਾਵਾਂ ਵਿਕ ਰਹੀਆਂ ਹਨਾ। ਤੇ ਵਪਾਰ ਨਹੀਂ ਤਾਂ ਗਾਂ ਦਾ ਆਪਾਂ ਨੂੰ 2.5-3 ਲੱਖ ਨਹੀਂ ਮਿਲਣਾ। ਤੇ ਜੇ ਆਪਾਂ ਮੇਲੇ ਛੱਡਾਂਗੇ ਕਰਾਂਗੇ ਨਾ, ਕਿਸੇ ਹੋਰ ਨੂੰ ਮੌਕਾ ਦੇਵਾਂਗੇ ਤਾਂ ਅਗਲਾ ਫਿਰ ਤੂੰ ਲੈ ਲਾ ਯਾਰ ਕੋਈ ਚੱਕਰ ਨਹੀਂ। ਇਹਦਾ ਕੰਮ ਬਹੁਤ ਚੱਲਿਆ ਹੋਇਆ ਹੈ ਨਾ ਪੰਜਾਬ ਦੇ ਵਿੱਚ। ਤੇ ਉਹਦੇ ਵਿੱਚ ਬੰਦਾ ਕਿਹੜਾ ਫਸ ਜਾਂਦਾ ਆ, ਜਿਹਨੇ ਗਾਂ ਲੈਣੀ ਆ ਉਹਨੇ ਦੇਖ ਕੇ ਉਹਦੀ ਵੀਡੀਓ ਯਾਰ ਫਲਾਣੇ ਬੰਦੇ ਦੀ ਆ, ਉਹ ਤੋਂ ਗਾਂ ਲੈ ਕੇ ਆਉਣੇ ਆ ਹਨਾ। ਉਹਨੂੰ ਆਪ ਨੂੰ ਕੋਈ ਨੌਲੇਜ ਨਹੀਂ ਹੁੰਦੀ ਹੈਗੀ, ਉਹਨੂੰ ਪਤਾ ਨਹੀਂ ਹੁੰਦਾ ਵੀ ਗਾਂ ਦੀ ਖੁਰਾਕ ਕੀ ਪਾਉਣੀ ਆ ਜਾਂ ਦੁੱਧ ਕਿੱਦਾਂ ਚੋਣੀ ਆ। ਵੀ ਇੰਨਾ ਆਪਾਂ ਦੁੱਧ ਚੋਣਾ ਹੋਵੇ ਉਹਨੂੰ ਖੁਰਾਕ ਪ੍ਰੋਪਰ ਕੀ ਦੇਣੀ, ਉਹਨੂੰ ਪਤਾ ਹੀ ਨਹੀਂ ਹੁੰਦਾ ਚੀਜ਼ਾਂ ਕਿਹੜੀਆਂ ਦੇਣੀਆਂ।